सोनी फिल्म जड़ी है रिलीज होने वाली है। मैंने सोनी फिल्म इसलिए कह रही हूं क्योंकि इतनी सोनी सोनी स्टार कास्ट है तो फिल्म तो अपने आप सोनी होएगी अगर किसी को बाय चांस एक अदर रोल नहीं भी पसंद आता है। लेकिन स्क्रीन पे इतने स्टार्स होंगे तो किनु किनु इग्नोर करने हर किसी के फैंस इंतजार कर रहे हैं कि फिल्म रिलीज हो गई तो ऐसी फटाफट थिएटर से भी जाइए। मैंने पता तो सब बहुत मैसेज आ रहे हैं कि सर को तो लेके आ रहे फिल्म को तो लेके आ रहे। सो क्रिसमस से गिरधारी लाल जी आ रहे हैं कैप्टन ऑफ द शिप। ऑफ कोर्स सेट से ये जिन्हें ज्यादा एक्टिव रहते हैं उन्हें प्रमोशन से भी एक्टिव रहते हैं तो यही वजह है कि फिल्मों का फैंस इंतजार भी करते हैं पसंद भी करते हैं। लेकिन एक सवाल है पिछले बॉर्निंग फिल्म के जी थोड़ा हीरोइन नहीं मिली इस फिल्म च इकट्ठिया सात हीरोइन मतलब सारा पिछला बदला पूरा कर लिया से नीचे हो ऑन लाइट्स ऑन कर दी दिया जान प्लीज चेक। एक्चुअली मैं हिसाब नहीं सी क्योंकि मैं माइकों का काम करता नहीं ना रहा ते सत श्री अकाल जी पहले तो सारे जी हैं बिल्कुल जी क्योंकि जोड़ा वॉर्निंग करैक्टर सीगा वो बहुत अलग सीगा जी एक गिरधारी लाल बहुत ही डिफरेंट करैक्टर है जी तो बड़ा सच्चा जहा करैक्टर आ पिंडा च कह दें कि बुग करैक्टर आनू हिसाब नहीं गा बोलन का पर जो बोलता दिल तो ही बोलता वा है ना तो उस तरह का करैक्टर आ तो कुड़ी लभ रहा अपने लिए जी लभदी है वो प्यार हो जाता है ना उस तरह की कहानी है जी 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 ते फिल्म दे नाल बड़े जड़े नाम ने वो भी वायरल हो रहे हैं गिरधारी लाल नॉर्मली पिंड च लगता सी पुराना जिहा नाम है हुण मैनूं लगता पिंड च जिन्ने गिरधारी लाल ने सबनूं तुसीं फेमस करता है कुलजीता ऐदां लगदा सी पुराना नाम है हुण जिन्नी कुलजीता ने सबनूं फेमस कर दिता है होर तो होर प्रिंट भी हुण तां इह भी वायरल हो रहा हुण कुड़ी नूं किसे कपड़े दे विच वेखदे किसे रंग दे ते कनैक्ट कर दे कि किहदी वर्गी लग रही है। सो हिमांशी मैम तों मैं पुछणा चाहूंगी मैम किस तरह दा एक्सपीरियंस रहा तुहाडा। पहले तो सारे नूं बहुत बहुत थैंक यू तुसी आए सारे जाने सानू मिलन वास्ते। दूसरा सैट के उत्ते ना बड़ा ज़्यादा मैं बहुत घबराई हुई सी टू बी वेरी ऑनैसट क्योंकि मैं किप्पी जी नूं पहले ही सैट पर कहता सीगा कि ये मेरा फर्स्ट एक्सपीरियंस होएगा एज अ फिल्म फिल्म के उत्ते काम करन दा तो मैनू किते भी थानू लग्या कि मैं गलत कर रही हाँ तो तुसी मैनू प्लीज़ गाइड कर दिओ ते सैट के उत्ते उन्होंने उदा ही गाइड किया और उवें ही और मैं पता ही नहीं चलिया की होया सैट पर किदा होया किमें शूट खत्म होया कुछ मतलब मेरी मैमरी चो ही वॉश हो गया क्योंकि उन्होंने इन्ना ईजी टू गो सिगा सब शूट करना और बड़ा सब तो ज़्यादा बहुत ज़्यादा कमेंडेबल चीज़ जो मैं सारे दस देना चाहनी है कि इन्ने आर्टिस्ट और उन्होंने इन्ना टाइम मैनेज करना और उन्होंने डेट्स तो लैके उन्होंने एक भी दिन मतलब वेस्ट नहीं एक भी घंटा वेस्ट नहीं टाइम मैनेजमेंट ये पिछे जो टीम वर्क कर रही थी वो बहुत ही ज़्यादा कमेंडेबल सीगा वो बहुत ही ज़्यादा जिदी जिस जिस चीज़ से वर्क किया गया सीगा कि इस शूट नूं जल्दी किवें फिनिश करना है टाइम दे नाल किवें करना है और किप्पी जी ऑलरेडी दो जॉब्स कर रहे थी तुसी देख सकते हो स्क्रीन प्रेजेंस सब तो ज़्यादा इन्हां दी है और भज के आके फिर स्क्रीन दे उत्ते अपना सीन देखना। सो मतलब ये ऑफ कैमरा बहुत मेहनत वाली मे बी शायद देखने से थानू सिंपल लगेगी बट ऑफ कैमरा बहुत मेहनत है बहुत ज़्यादा सी जी जी राइट वो तो असं मेकिंग से विच वेख ही लिया कि किन्नी मेहनत सर वालों भी की तो पूरी स्टार कास्ट ने किन्नी ज़्यादा सपोर्टिवली अपना हर सीन किया है। सो गुरप्रीत कर गी सर जी साढ़े नाल मौजूद ने सर नॉर्मली अपना थोड़ा वेखते हैं जो लोग इमेजिन करते हैं कि गुरप्रीत घुग्गी जी किसी फिल्म के हो गए ओके कॉमेडी होगी पंच होएगा लेकिन इतने साडा हसदा खेडदा मुंडा उन्होंने तुम पैर ही लवाता है मतलब फिल्म के जोड़ा थोड़ा किरदार है देखने को लग रहा है कि अड़प जहा होएगा लेकिन प्लीज थोड़ा जहा एलैबरेट करो कि किरदार किस तरह देखने मिलेगा। गिप्पी मेरा छोटा भरा है उदा कदी इन्हें पैर हाथ लाया नहीं मैं फिल्म च लवा लिया पर देखो फिल्म के जो करैक्टर है ना किरदारी का उत्थे जाके मैनू वह चीज़ याद आती जो एक गुरबाणी का कोट है और जिंदगी चीज़ा साढ़े बहुत कम आ फिल्म भी एक जरिया होंगे लोगों को मैसेज देन का गुरबाणी का कोट है कि नवे सौ गौरा होए जिन्हों झुकना आ गया जिन्हों लिफना आ गया जिन्हों झुक के चलना आ गया उ जिंदगी के घोड़े से शाह सवार बन के सफर कर सकता है। वो करैक्टर जोड़ा ना गिरधारी लाल बड़ा जिदा दस्या बुग जहा करैक्टर पोर्ट्रे किया फिल्म दे विच बड़ा सिंपल साधारण पिंड का एक अल्लड़ जहा नौजवान
बट एक मोमेंट ते जाके जिहड़ी उहदी मनामोही सैल्फ रिस्पैक्ट अंदर दिसदी आ ना ਉਹ ਬਹੁਤ ਵੱਡੀ ਚੀਜ਼ ਉਸ ਇੱਕ ਪਰਟੀਕੁਲਰ ਸੀਨ 'ਚ ਪਤਾ ਲੱਗਦਾ ਕਿ ਅੰਦਰੋਂ ਹਰ ਬੰਦਾ ਉਹ ਸਮਾਜ ਦੇ ਕਿਸੇ ਵੀ ਪਹਿਲੂ 'ਤੇ ਹੋਵੇ ਕਿਸੇ ਮਕਾਮ 'ਤੇ ਖੜਾ ਹੋਵੇ ਉਹ ਫਰਸ਼ 'ਤੇ ਹੈ ਉਹ ਅਰਸ਼ 'ਤੇ ਹੈ ਪਰ ਹਰ ਬੰਦੇ ਦੇ ਅੰਦਰ ਇੱਕ ਚੀਜ਼ ਜ਼ਰੂਰ ਜ਼ਿੰਦਾ ਹੁੰਦੀ ਹੈ ਉਹ ਹੁੰਦੀ ਸੈਲਫ ਰਿਸਪੈਕਟ ਉਹ ਕਦੇ ਉਹਨੂੰ ਸਾਬਤ ਕਰ ਪਾਉਂਦਾ ਕਦੇ ਨਹੀਂ ਕਦੇ ਬਾਹਰ ਪ੍ਰੂਵ ਕਰ ਪਾਉਂਦਾ ਕਦੇ ਨਹੀਂ ਕਰ ਪਾਉਂਦਾ ਪਰ ਉਹ ਇੱਕ ਹਰ ਬੰਦੇ ਦੇ ਅੰਦਰ ਹੁੰਦੀ ਜਾਂ ਦੁਨੀਆ ਦੇ ਹਰ ਜ਼ਿੰਦਾ ਇਨਸਾਨ 'ਚ ਇੱਕ ਸੈਲਫ ਰਿਸਪੈਕਟ ਹੁੰਦੀ ਹੈ ਉਸ ਪਰਟੀਕੁਲਰ ਸੀਨ ਦੇ ਵਿੱਚ ਉਹ ਜਿਹੜੀ ਸੈਲਫ ਰਿਸਪੈਕਟ ਗਿਰਦਾਰੀ ਦੀ ਜਾਗਦੀ ਹੈ ਔਰ ਉਹ ਰਿਵੋਲਟ ਕਰਨਾ ਚਾਹੁੰਦਾ ਪਰ ਫਿਰ ਆਪਣੇ ਪਰਿਵਾਰ ਦੀ ਖਾਤਰ ਆਪਣੀ ਭੈਣ ਦੀ ਖਾਤਰ ਆਪਣੇ ਜੀਆਂ ਦੀ ਖਾਤਰ ਆਪਣੇ ਘਰ ਦੀ ਇੱਜ਼ਤ ਦੀ ਖਾਤਰ ਉਹ ਜਦੋਂ ਝੁਕਦਾ ਨਾ ਮੇਰੇ ਖਿਆਲ ਨਾਲ ਦੈਟ ਵੁੱਡ ਬੀ ਦਾ ਬੈਸਟ ਮੂਮੈਂਟ ਆਫ ਦਾ ਮੂਵੀ ਜਦੋਂ ਉਹ ਜਿਹੜਾ ਸੀਨ ਤੁਸੀਂ ਉਹਨਾਂ ਦੇ ਵਿੱਚ ਦੇਖਿਆ ਸੀ ਸੋ ਗਿਰਦਾਰੀ ਲਾਲ ਇੱਕ ਕੋਈ ਬੁੱਕ ਕਰੈਕਟਰ ਨਹੀਂ ਹੈ ਉਹ ਸਮਾਜ ਦੇ ਇੱਕ ਸਾਦੇ ਦੇਸੀ ਇਨਸਾਨ ਨੂੰ ਰਿਪ੍ਰਜੈਂਟ ਕਰ ਰਿਹਾ ਅਸੀਂ ਇੱਕ ਆਮ ਸਧਾਰਨ ਇਨਸਾਨ ਨੂੰ ਜ਼ਿੰਦਗੀ 'ਚ ਕਿਵੇਂ ਲੈਂਦੇ ਹਾਂ ਜਦ ਤੱਕ ਉਹ ਆਪਣੀ ਕੋਈ ਖੂਬੀ ਸਾਬਤ ਨਾ ਕਰ ਦੇਵੇ ਜਾਂ ਜਦ ਤੱਕ ਆਪਣੇ ਆਪ ਨੂੰ ਤੁਹਾਡੇ ਤੋਂ ਵੱਡਾ ਨਾ ਸਾਬਤ ਕਰ ਦੇਵੇ ਅਸੀਂ ਉਦੋਂ ਤੱਕ ਉਹਨੂੰ ਵੱਡਾ ਹੀ ਨਹੀਂ ਸਮਝਦੇ ਸਾਡੀ ਪ੍ਰੋਬਲਮ ਹੀ ਇਹ ਹੈ ਅਸੀਂ ਵੱਡਾ ਹੀ ਉਹਨੂੰ ਸਮਝਦੇ ਜਿਹੜਾ ਸਾਡੀ ਧੌਣ 'ਤੇ ਗੋਡਾ ਰੱਖ ਲੈਂਦਾ ਜਿਹੜਾ ਬੰਦਾ ਸ਼ਰੀਫ ਹੈ ਅਸੀਂ ਉਹਨੂੰ ਸਮਝਦੇ ਹਾਂ ਕਿ ਇਹ ਬੋਗ ਹੈ ਸੋ ਇਹ ਉਸ ਕਰੈਕਟਰ ਦੀ ਰਿਪ੍ਰਜੈਂਟੇਸ਼ਨ ਹੈ ਗਿਰਦਾਰੀ ਲਾਲ ਗਿਰਦਾਰੀ ਲਾਲ ਇੱਕ ਸਿੱਧੀ ਸਾਦੀ ਜ਼ਿੰਦਗੀ ਜੀਣ ਦਾ ਸ਼ੌਕੀਨ ਆਦਮੀ ਹੈ ਜਿਹਦੀਆਂ ਸਧਰਾਂ ਚਾਹ ਸਾਰੇ ਅੰਦਰ ਹੈਗੇ ਨੇ ਪਰ ਉਹ ਮਲੰਗ ਹੈ ਮੌਲਾ ਫਕੀਰ ਆਦਮੀ ਹੈ ਸੋ ਉਸ ਕਰੈਕਟਰ ਨੂੰ ਗਿੱਪੀ ਨੇ ਇੰਨਾ ਸੋਹਣਾ ਪੋਰਟਰੇ ਕੀਤਾ ਇਹਦੇ ਵਿੱਚ ਇੰਨਾ ਸੋਹਣਾ ਪਰਫਾਰਮ ਕੀਤਾ ਮੈਂ ਕਿਉਂਕਿ ਅਸੀਂ ਡੇ ਵਨ ਤੋਂ ਇਕੱਠੇ ਕੰਮ ਕਰ ਰਹੇ ਹਾਂ ਮੈਂ ਗਿੱਪੀ ਦੇ ਇਹਦੀ ਗਰੋਥ ਨੂੰ ਦੇਖਿਆ ਜਿੱਦਾਂ ਜਿੱਦਾਂ ਇਹਨੇ ਆਪਣੇ ਆਪ ਨੂੰ ਗਰੂਮ ਕੀਤਾ ਜਿੱਦਾਂ ਜਿੱਦਾਂ ਆਪਣੇ ਆਪ ਨੂੰ ਇਹਨਾਂ ਨੇ ਨਿਖਾਰਿਆ ਸਾਡੀ ਫਿਲਮਾਂ ਦੇ ਵਿੱਚ ਪਰਫਾਰਮੈਂਸਿਸ ਇਹ ਮੇਰੇ ਖਿਆਲ ਨਾਲ ਗਿੱਪੀ ਦਾ ਨੈਕਸਟ ਲੈਵਲ ਹੋਏਗਾ ਪਰਫਾਰਮੈਂਸ ਦਾ ਕਿਉਂਕਿ ਮੈਂ ਐਕਟਰ ਹਾਂ ਮੈਂ ਸਟੇਜ ਕੀਤੀ ਮੈਂ ਥੀਏਟਰ ਕੀਤਾ ਫਿਲਮਾਂ ਇੰਨੀਆਂ ਕੀਤੀਆਂ ਮੈਂ ਅਤੇ ਕਰਮਜੀਤ ਅਸੀਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ ਕਿ ਤੁਹਾਨੂੰ ਇਹ ਕਰੈਕਟਰ ਕਰਨ ਵਾਸਤੇ ਗਿੱਪੀ ਤੋਂ ਬਾਹਰ ਆਉਣਾ ਪਏਗਾ ਉਸ ਸ਼ੈਲ 'ਚੋਂ ਬਾਹਰ ਨਿਕਲ ਕੇ ਪਰਫਾਰਮ ਕਰਨਾ ਪਏਗਾ ਵਿਚ ਹੀ ਡਿਡ ਸੋ ਵੈਲ ਇੱਕ ਵਾਰੀ ਤਾਲੀਆਂ ਗਿੱਪੀ ਹੋਣਾ ਵਾਸਤੇ ਕਿਉਂਕਿ ਐਕਟਰ ਇਸ ਚੀਜ਼ ਦੇ ਫਰਕ ਨੂੰ ਸਮਝ ਸਕਦਾ ਹੈ ਕਿ ਜਦੋਂ ਮੈਂ ਨਾ ਲੱਗਾਂ ਉਹ ਕਰੈਕਟਰ ਲੱਗੇ ਮੋਸਟਲੀ ਫਿਲਮਾਂ ਦੇ ਵਿੱਚ ਹੀਰੋ ਉਹੀ ਲੱਗਦਾ ਹੁੰਦਾ ਜੋ ਉਹਦਾ ਨਾਮ ਹੁੰਦਾ ਗਿੱਪੀ ਗਰੇਵਾਲ ਤਾਂ ਗਿੱਪੀ ਗਰੇਵਾਲ ਹੈ ਦਿਲਜੀਤ ਹੈ ਦਿਲਜੀਤ ਹੈ ਪਰ ਕੁਛ ਕਰੈਕਟਰ ਐਸੇ ਆਉਂਦੇ ਨੇ ਜਦੋਂ ਤੁਹਾਨੂੰ ਆਪਣੇ 'ਚ ਬਾਹਰ ਨਿਕਲ ਕੇ ਪਰਫਾਰਮ ਕਰਨੇ ਪੈਂਦੇ ਔਰ ਗਿੱਪੀ ਨੇ ਉਹ ਕੀਤਾ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਗੁੱਡ ਵਿਸ਼ਿਜ਼ ਦਿੰਦਾ ਗਿੱਪੀ ਉਹਨਾਂ ਨੂੰ ਫਿਊਚਰ ਵਾਸਤੇ ਸ਼ੁਕਰੀਆ ਜੀ ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਅਤੇ ਕਰਮਜੀਤ ਅਨਮੋਲ ਸਰ ਸਾਡੇ ਨਾਲ ਮੌਜੂਦ ਨੇ ਅਸੀਂ ਹੁਣੇ ਇੰਸਟਾਗ੍ਰਾਮ 'ਤੇ ਇੱਕ ਰੀਲ ਵੇਖੀ ਸੀ ਤੁਸੀਂ ਜਿਹੜੀ ਬਣਾ ਰਹੇ ਸੀ ਰਾਜ ਧਾਲੀਵਾਲ ਮੈਮ ਦੇ ਨਾਲ ਅਤੇ ਗਿੱਪੀ ਸਰ ਉੱਥੇ ਵੀ ਦੱਸ ਰਹੇ ਸੀ ਕਿ ਇਸ ਤਰ੍ਹਾਂ ਆਪਾਂ ਨੂੰ ਹੋਰ ਇੰਪਰੋਵਾਈਜ਼ ਕਰ ਸਕਦੇ ਹਾਂ ਤਾਂ ਤੁਹਾਡੀ ਬੌਂਡਿੰਗ ਜਿਹੜੀ ਨਾ ਹਮੇਸ਼ਾ ਆਫਸੈਟ ਆਨਸੈਟ ਵੇਖਣ ਨੂੰ ਮਿਲਦੀ ਹੈ ਅਤੇ ਗੁਰਪ੍ਰੀਤ ਹੋਗੀ ਗਿੱਪੀ ਗਰੇਵਾਲ ਕਰਮਜੀਤ ਅਨਮੋਲ ਇਹ ਤਿੰਨ ਨਾਲ ਜਦੋਂ ਕਿਸੇ ਫਿਲਮ ਦੇ ਨਾਲ ਜੁੜ ਜਾਣਾ ਤਾਂ ਤਿਆਰ ਹੁੰਦੇ ਲੋਕ ਕਿ ਜਦੋਂ ਅਸੀਂ ਥੀਏਟਰ ਤੋਂ ਬਾਅਦ ਆਵਾਂਗੇ ਲਾਲ ਹੋ ਗਏ ਸਾਡੀ ਗੱਲਾਂ ਹੱਸ ਹੱਸ ਕੇ ਜਿਹੜਾ ਮੂੰਹ ਦੁੱਖ ਰਿਹਾ ਹੋਣਾ ਸੋ ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਹਿੰਦਾ ਹਰ ਵਾਰ ਸੈਟਿੰਗ ਅਤੇ ਇਸ ਵਾਰ ਕੀ ਵੱਖਰਾ ਸੀਗਾ ਬਹੁਤ ਵਧੀਆ ਰਹਿੰਦਾ ਜੀ ਹਮੇਸ਼ਾ ਹਾਂ ਹਾਂ ਵਧੀਆ ਦੇਖੋ ਇਹ ਬੰਦਾ ਬਦਨਾਮ ਕਰਨ 'ਤੇ ਰਹਿੰਦਾ ਹਰ ਇੱਕ ਨੂੰ ਔਰ ਅਸੀਂ ਅੱਜ ਤੋਂ ਨਹੀਂ ਫਿਲਮਾਂ ਬਣਾਉਣ ਤੋਂ ਪਹਿਲਾਂ ਵੀ ਅਸੀਂ ਕਾਫੀ ਇਕੱਠੇ ਰਹੇ ਹਾਂ ਭਾਅ ਜੀ ਉਹਨਾਂ ਨੂੰ ਦੇ ਨਾਲ ਵੀ ਕੰਮ ਕੀਤਾ ਇਹਨਾਂ ਦੀ ਰਹਿਨੁਮਾਈ ਹੇਠ ਵੀ ਕੰਮ ਕੀਤਾ ਜਦੋਂ ਅਸੀਂ ਹੱਸਦੇ ਸੌਂਦੇ ਰੋਹ ਕਰਦੇ ਸੀ ਬਹੁਤ ਕੁਛ ਸਿੱਖਿਆ ਭਾਅ ਜੀ ਉਹਨਾਂ ਤੋਂ ਸੋ ਮਾੜੀ ਜਿਹੀ ਵੀ ਕੋਈ ਪਰਫਾਰਮੈਂਸ ਦੇ ਵਿੱਚ ਕੋਈ ਢਿੱਲ ਹੁੰਦੀ ਸੀ ਤਾਂ ਬੜੇ ਬਾਖੂਬੀ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਦੇ ਸੀ ਕਿ ਵੀ ਇਹਨੂੰ ਥੋੜ੍ਹਾ ਹੋਰ ਠੀਕ ਕਰ ਸਕਦੇ ਹੋ ਔਰ ਬਾਕੀ ਜਦੋਂ ਦੇ ਫਿਲਮਾਂ 'ਚ ਆਏ ਅਸੀਂ ਇਕੱਠੇ ਹੀ ਹਾਂ ਔਰ ਬਹੁਤ ਵਧੀਆ ਇੱਕ ਦੂਜੇ ਨੂੰ ਕੰਪਲੀਮੈਂਟ ਵੀ ਕਰਦੇ ਹਾਂ ਸੋ ਕਈ ਫਿਲਮਾਂ ਨੇ ਜਿਹੜੀਆਂ ਬਹੁਤ ਆਊਟ ਐਂਡ ਆਊਟ ਕਾਮੇਡੀ ਹੈ ਸੋ ਇਹ ਫਿਲਮ ਵੀ ਉਹਨਾਂ 'ਚੋਂ ਇੱਕ ਹੈ ਔਰ ਇਹਦੇ ਵਿੱਚ ਇਹ ਹੈ ਕਿ ਜਿਵੇਂ ਭਾਅ ਜੀ ਨੇ ਕਿਹਾ ਕਿ ਗਿੱਪੀ ਗਿੱਪੀ ਨਹੀਂ ਲੱਗਦਾ ਗਿੱਪੀ ਉਹ ਗਿਰਦਾਰੀ ਲਾਲ ਹੀ ਲੱਗਦਾ ਔਰ ਬਹੁਤ ਸੋਹਣਾ ਪਰਫਾਰਮ ਕੀਤਾ ਔਰ ਪੂਰੀ ਟੀਮ ਦੀ ਐਫਰਟ ਹੈ ਤਾਸ਼ ਦੇ ਪੱਤੇ 52 ਹੁੰਦੇ ਅਤੇ 52 ਹੀ ਕਲਾਕਾਰ ਹੈ ਇਹਦੇ 'ਚ ਸੋ ਸਾਰੇ ਕਲਾਕਾਰ ਮੰਜੇ ਹੋਏ ਕਲਾਕਾਰ ਨੇ ਸਾਰੇ ਬੋਲੀ ਦਾ ਹਾਸਾ ਦੇਖੋਗੇ ਤੁਸੀਂ ਇਹਦੇ 'ਚ ਅਜੀਬ ਕਿਸਮ ਦਾ ਬੜਾ ਹਾਸਾ ਹੋਊਗਾ ਉਹ ਹੱਸਦੇ ਤੋਂ ਬਾਕੀ ਸਾਰੀਆਂ ਹੀਰੋਇਨਾਂ ਬੈਠੀਆਂ ਇੱਕ ਹੀਰੋਇਨ ਮੇਰੇ ਹਿੱਸੇ ਵੀ ਆਈ ਹੋਈ ਹੈ ਨਾਲ ਹੀ ਬਿਠਾਈ ਅੱਜ ਸੋ ਬਹੁਤ ਵਧੀਆ ਫਿਲਮ ਹੈ ਜੀ ਜਦੋਂ ਦੇਖੋਗੇ ਤੁਹਾਨੂੰ ਬਹੁਤ ਮਜ਼ਾ ਆਊਗਾ ਥੈਂਕ ਯੂ ਜੀ ਸਾਰੇ ਇੰਤਜ਼ਾਰ ਕਰ ਰਹੇ ਨੇ 17 ਦਸੰਬਰ ਦਾ ਜਦੋਂ ਫਿਲਮ ਹੋਏਗੀ ਰਿਲੀਜ਼ ਅਤੇ ਸਾਡੇ ਨਾਲ ਅਕਸ਼ਿਤਾ ਮੈਮ ਵੀ ਮੌਜੂਦ ਨੇ ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਕਰਮਜੀਤ ਸਰ ਦੀ ਵਾਈਫ ਦਾ ਕਿਰਦਾਰ ਨਿਭਾਇਆ ਨੋਰਮਲੀ ਸੈੱਟ 'ਤੇ ਜਦੋਂ
इन्ना सारा हासा पै रहा है तो कोई सीरियस सीन देना भी औखा हो जाता है। लेकिन जो तुसी कोई भी सीन करते सी तां की हुंदा सी, मतलब आस पास जड़े हैगे ने पहला तो भाई थोड़ा नॉर्मल माहौल करो, उस तो बाद में सीन करो, क्योंकि नॉर्मली होंगे कि जो सैटे कहते हैं अगर करमजीत अनमोल भाजी ना लेना सीन करना औखा रहना, उन्होंने हसाते रहना, गुरप्रीत घुग्गी ना लिया उन्होंने हसाते रहना। सो थोड़ा एक्सपीरियंस किस तरह का रहा ऑफसैट? बहुत वधिया एक्सपीरियंस रहा, हसाते तो रहेंगे हमने भी हसाते रहेंगे सैट पर भी हसाते रहेंगे, बट जो कैमरा रोल हो जाता एक्शन हो जाता सारे अपने करैक्टर पहुँच जाते हैं तो जो असी करना है वह असी करते हैं, हसता खेडा ऑफ कैमरा असं चलता रहता। तो मेरा एक्सपीरियंस बहुत वधिया सीगा, मेरी फर्स्ट फिल्म है हंबल पिक्चर्स नाल, तो थोड़ा जिहा डर मैनू भी सीगा क्योंकि बहुत वड्डा नाम है, फर्स्ट टाइम मैं काम कर रही सी, बट इन्ना फैमिलियर माहौल सीगा, सारे गिप्पी सर सारी इन्हां दी टीम सारे ने इन्ना मतलब साथ दिता, कोऑपरेट किया, कदे भी कोई प्रॉब्लम आती सी कोऑपरेट करते सीगे, तो सैट ते सानू सीरियसली पता नहीं लग्या कदों शूट खत्म हो गई है। तो ये मूवी का मैं जिहड़ा एक्सपीरियंस किया सब तो वधिया गल मैनू ये लगी कि कई बार असी कई छोटा बंदा हुंदा है असी उहदी ना गल इन्नी सीरियस लैंदे नहीं आ, असी सोचते नहीं है कि वह कोई चंगी गल कह सकता है या चंगी गल बोल सकता है, बट किसी नूं भी छोटा नहीं समझना चाहिए, किसी नूं मतलब उहदी ध्यान देना चाहिए उहदी गल च, कई बार छोटा बंदा भी कोई इदां दी गल कह जांदा जिहड़ी तुहानूं बहुत कुछ सिखा जांदी तुहाडे दिल च लग जांदी है। तो मैनूं लगता सारिआं नूं इस मूवी चों इही मैसेज मिलेगा कि किसी नूं अंडर एसटीमेट नहीं करना चाहिए। थैंक यू सो मच। पाना सर भी साढ़े मौजूद ने, हंबल मोशन पिक्चर्स जिस तरह मैम ने दसिया कि एक वड्डा नाम है, हर किसी का सपना होंगे कि असं इस ब्रांड के नाल जुड़िए कोई छोटा मोटा किरदार ही कर लीए, लेकिन तुम एक ही फिल्म के इन्ने स्टार्स जड़े ने एड ऑन किए हैं तो एड्डी वड्डी जिम्मेवारी अपने मोढ़िया से लीती है। सो हूँ फाइनली फिल्म खत्म हो चुकी है, हूँ तुम अपना एक्सपीरियंस दस सकते हो किन्ने कि दुखी किया किन्ने कि सुखी किया। सत श्रीकाल जी सारे जी, आया हंबल मोशन पिक्चर से हंबल म्यूजिकल तुम सारे जिदा कि तुम हमेशा साड़िया फिल्मों को प्यार दें, उम्मीद है कि इनू भी इदा देवे, तो मेरे हिस्से का ये भंगड़ा पाने का रोल आया जी वो तुम देख लो थिएटर से जाके मैं कि वधिया भंगड़ा पाना तो थैंक यू थोड़ा सारे का जी। थैंक यू सो मच सर, सानू भी खुशी है कि हम फाइनली असं तुम्हें स्क्रीन पर भी वेखांगे, कई बार ना छोटे मोटे रोल ही कॉपी होते हम पता लगे हर विआह च उदा तो ही भंगड़ा पै रहा, फिर थोड़ा अगर फिर उदा भंगड़ा पाना पेगा अगली फिल्म से। सो साड़ी ब्यूटीफुल एक्ट्रेस सारे मौजूद ने सारा गुरपाल जी, असं मेकिंग के भी वेखिया तुम दस रहे हो अपने किरदार बारे, नॉर्मली होंगे कि फिल्म के एक हीरोइन होंगी तो अभी डिसाइड कर लें मॉडर्न होगी या पेंडू होगी या इस तरह चलाक होगी भोली होगी, लेकिन तुम्हें जो इस कैरेक्टर की डिस्क्रिप्शन दी गई थी तो सब तो पहले तुम्हें की दसा गया किरदार किस तरह का होगा? सब तो पहले सारे सत श्रीकाल, थैंक यू एवरी वन फॉर कमिंग। जो मैं इस करैक्टर बारे या फिल्म बारे जो मेरे फोन आया तो गल हुई, पहली गल मैं कदम सोचती नहीं जो मैं हंबल ना काम करना, मैं बहुत ज़्यादा सोच के नहीं करती, मैं दूजी बार काम कर रही हाँ, आई बिलीव पंजाब दे विच जे मैं देखिया है कि सब चीज़ टाइमली है, सब की प्रॉपर रिस्पैक्ट आ, सब दे टाइम दे रिस्पैक्ट आ, वो एक्चुअली हंबल दे सहते आ, किसी का बिल्कुल टाइम वेस्ट नहीं हुंदा। मैंने याद आ कि जे थोड़ा इन्ना क सीन आ छोटा जा, यही नहीं कि तुम थ्रू आउट बैठे हो, तुम्हें पता कि मैं गिप्पी सर हमेशा दसते रहते हैं कि इन्ना ही आनू परफेक्ट करना बस इन्नी क चीज़ है। सो हर किसी के टाइम को रिस्पैक्ट करना, हर किसी को वैल्यू करना, हर आर्टिस्ट को वैल्यू करना ये हम अपने सेट पे आ। सो वैन एवर कभी भी आई थिंक मंच बिस्तरे में जब की सी बलजीत सर ने मैंने बुलाया तो उन्होंने कहता, मैं कहा सर तुम कहता वी विल डेफिनेटली डू इट, तो जिन्ना वधिया असं कर सकते हैं करा। इस मूवी के बारे जो क्योंकि देवर सो मैनी हीरोइनस तो बहुत स्टारकास्ट बहुत उदा सी बहुत ही सी, सो मैं इस चीज़ लिए श्योर सी कि हर किसी को प्रेजेंट बहुत ब्यूटीफुल तरीके नाल किया जाऊगा जो कि किया गया। सो मैं बहुत थैंकफुल हाँ कि पिसर दा हंबल म्यूजिक हंबल मूवीज हर किसी का सबनों, थैंक यू सो मच फॉर मेकिंग मी पार्ट ऑफ दिस मूवी, थैंक यू जी जी। जो भी गिप्पी सर की तारीफा होंगे ने तो सारे यही कहते हैं ही इज़ वेरी हंबल, ही इज़ वेरी हंबल, दैट्स वाई कंपनी नेम इज़ हंबल। सो तारीफ तो करनी पड़ती है। तैनू गरवाल मैम जी साढ़े नाल मौजूद ने, नॉर्मली तो कुलजीता ने जो चिट्टा सूट हूं तक असं वेख्या स्क्रीन पर, लेकिन कुलजीता की मुस्कान उन्होंने बड़ा कलरफुल बना रही है, सो की कहना चाहोगे अपने किरदार बारे? फर्स्ट ऑफ ऑल सारे सत श्री अकाल, थैंक यू सो मच फॉर हैविंग अस हियर टुडे। ये मेरी पहली फिल्म आ, सो मेरे लिए बहुत ज़्यादा स्पैशल आ, तो मैं सारे तो बहुत कुछ सीखा, सो मेरे लिए तो एक बहुत बड़ा लर्निंग एक्सपीरियंस ओवर एनीथिंग,
ਅਤੇ ਹਰ ਦਿਨ ਸੈੱਟ 'ਤੇ ਮੈਂ ਕੁਛ ਨਾ ਕੁਛ ਨਵਾਂ ਸਿੱਖਿਆ ਅਤੇ ਇੰਨੇ ਵਧੀਆ ਇੰਨੇ ਵੱਡੇ ਸਟਾਰ ਕੈਸਟ ਨਾਲ ਕੰਮ ਕੀਤਾ ਤਾਂ ਸੋ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਅਤੇ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਬਾਕੀ ਮੈਨੂੰ ਮੇਰਾ ਕੈਰੈਕਟਰ ਬਹੁਤ ਵਧੀਆ ਲੱਗਿਆ ਫਿਲਮ ਦੇ ਵਿੱਚ ਅਤੇ ਆਈ ਹੋਪ ਸਾਰੇ ਜਾਣੇ ਮੇਰੇ ਕੈਰੈਕਟਰ ਨੂੰ ਪਿਆਰ ਦੇਣਗੇ ਅਤੇ ਸਾਰਿਆਂ ਲਈ ਬਹੁਤ ਜ਼ਿਆਦਾ ਸਪੈਸ਼ਲ ਫਿਲਮ ਆ ਇਨ ਦੇਅਰ ਓਨ ਵੇ ਸਾਰਿਆਂ ਦੇ ਲਈ ਇੱਕ ਇਟ ਵਾਸ ਅ ਪੋਜ਼ਿਟਿਵ ਚੈਲੇਂਜ ਫੋਰ ਐਵਰੀਬਡੀ ਟੂ ਪਲੇ ਅ ਰੋਲ ਇਨ ਦਿਸ ਫਿਲਮ ਸੋ ਯਾ ਬਹੁਤ ਹੀ ਅੱਛੀ ਫਿਲਮ ਆ ਅਤੇ ਸਾਰੇ ਜਾਣੇ ਜ਼ਰੂਰ ਦੇਖਣ ਜਾਇਓ ਦਸੰਬਰ 17 ਨੂੰ ਸ਼ਾਵਾ ਨੀ ਕੇ ਤਾਰੀ ਨਾਲ ਥੈਂਕ ਯੂ ਥੈਂਕ ਯੂ ਇੰਨੇ ਪਿਆਰ ਨਾਲ ਰਿਕੁਐਸਟ ਕੀਤੀ ਮੈਨੂੰ ਲੱਗਦਾ ਇੱਕ ਦਿਨ ਪਹਿਲਾਂ ਹੀ ਨਾ ਪਹੁੰਚ ਜਾਣ ਕੁਲਜੀਤਾ ਨੂੰ ਵੇਖਣਾ ਓਕੇ ਸੋ ਰਘਵੀਰ ਬੋਲੀ 'ਚ ਵੀ ਸਾਡੇ ਨਾਲ ਮੌਜੂਦ ਨੇ ਇਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਤੁਹਾਡਾ ਹਾਸਾ ਇਹਦੇ ਵਿੱਚ ਬੜਾ ਡਿਫਰੈਂਟ ਜਿਹਾ ਉਹ ਹੁਣੇ ਰਿਵੀਲ ਕਰ ਸਕਦੇ ਹੋ ਜਾਂ ਅਸੀਂ ਸਸਪੈਂਸ 'ਚ ਹੀ ਰਹੀਏ ਫਿਲਹਾਲ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ ਤਾਂ ਜਿਵੇਂ ਕਿ ਬਾਈ ਹੋਣਾ ਦੱਸਿਆ ਗਾ ਫਿਲਮ ਬਾਰੇ ਕਰੈਕਟਰਾਂ ਬਾਰੇ ਤਾਂ ਮੇਰਾ ਜਿਹੜਾ ਮੇਰੇ ਹਿੱਸੇ ਕਰੈਕਟਰ ਆਇਆ ਗਾ ਉਹ ਹੈਗਾ ਰੂੜੇ ਭੰਗੀ ਦਾ ਚਾਰ ਭਰਾ ਨੇ ਸਭ ਤੋਂ ਛੋਟਾ ਤਾਂ ਜਿੱਦਾਂ ਭੰਗੀਆਂ ਦਾ ਹੁੰਦਾ ਗਾ ਫਿਲਮ ਆਪਣਾ ਪਿੰਡਾਂ ਦੇ ਵਿੱਚ ਕਰੈਕਟਰ ਦੇਖਿਆ ਸੀ ਜਾਂ ਜਿੰਨਾ ਕੁ ਅਬਜ਼ਰਵ ਕਰਦੇ ਹਾਂ ਕਿ ਜੇ ਜਦੋਂ ਭੰਗ ਪੀ ਲੈਂਦੇ ਤਾਂ ਹੱਸਦੇ ਤਾਂ ਹੱਸੀ ਜਾਂਦੇ ਆ ਰੋਂਦੇ ਆ ਰੋਈ ਜਾਂਦੇ ਆ ਅਤੇ ਜੇ ਡਰਦੇ ਤਾਂ ਡਰੀ ਜਾਂਦੇ ਆ ਜਿੱਧਰ ਨੂੰ ਨਸ਼ਾ ਲਾ ਲੈਂਦਾ ਉੱਧਰ ਨਹੀਂ ਹੋ ਜਾਂਦਾ ਤਾਂ ਇਹ ਵੀ ਉੱਦਾਂ ਦਾ ਕਰੈਕਟਰ ਹੈਗਾ ਜਿਹੜਾ ਬੈਠਾ ਆਪਦੀ ਸਰੂਰ 'ਚ ਜਦੋਂ ਜਦੋਂ ਆਮ ਵੀ ਬੈਠਾ ਤਾਂ ਉਹਦਾ ਇੱਕ ਪੈਟ ਜਿਹਾ ਰੱਖਿਆ ਹੋਇਆ ਕਰੈਕਟਰ ਦਾ ਟੋਨ ਜੀ ਜਿਹੜੀ ਚੱਲਦੀ ਹੁੰਦੀ ਆ ਉਹ ਜਦੋਂ ਰੋਂਦਾ ਉਦੋਂ ਵੀ ਆਈ ਉਹ ਕਹਿੰਦੇ ਨਾ ਤੇਰਾ ਰੋਂਦੇ ਦਾ ਪਤਾ ਲੱਗਦਾ ਨਾ ਹੱਸਦੇ ਦਾ ਸੋ ਇਹ ਕਰੈਕਟਰ ਨੂੰ ਉਸ ਤਰੀਕੇ ਨਾਲ ਬਾਈ ਹੋਰਾਂ ਨੇ ਇੰਨਾ ਸੋਹਣਾ ਕਰਵਾਇਆ ਗਾ ਜਿੰਨਾ ਆਪਾਂ ਮਿਹਨਤ ਕਰ ਸਕਦੇ ਸੋਨਾ ਕੀਤਾ ਬਾਕੀ ਦਰਸ਼ਕ ਦੇਖ ਕੇ ਦੱਸਣਗੇ ਅਤੇ ਮਤਲਬ ਸਾਰਿਆਂ ਤੋਂ ਛੋਟਾ ਗਾ ਅਤੇ ਕਰੈਕਟ ਫਿਲਮ ਦੇ ਵਿੱਚ ਵੀ ਛੋਟਾ ਅਤੇ ਉੱਦਾਂ ਵੀ ਛੋਟਾ ਭਾਜੀ ਹੋਰੀ ਬੈਠੇ ਨੇ ਸਾਡੇ ਇਹ ਤਾਂ ਸਾਡੇ ਉਹ ਮੈਂ ਕਹਿਣਾ ਨਵੀਂ ਅਧਿਆਪਕ ਨੇ ਗੇ ਜਿਨ੍ਹਾਂ ਨੇ ਸਾਡੇ ਲਈ ਪੱਧਰੇ ਕੀਤੇ ਨੇ ਰਾਹ ਜਿਹੜੇ ਰੋੜੇ ਪਖੜੇ ਸੀਗੇ ਚਾਕੇ ਪਾਸੇ ਕਰਦੇ ਕਹਿੰਦੇ ਆਓ ਬੱਚਿਓ ਲਓ ਨਿਆਰੇ ਸੋ ਥੈਂਕ ਯੂ ਬਾਈ ਹੋਰਾਂ ਨਾਲ ਕੰਮ ਕਰਕੇ ਹਮੇਸ਼ਾ ਵਧੀਆ ਲੱਗਦਾ ਕਲੇਜੇ ਤੋਂ ਲੈ ਕੇ ਰੂੜੇ ਭੰਗੀ ਤੱਕ ਇਹਦਾ ਸਫ਼ਰ ਬਾਈ ਹੋਰਾਂ ਨਾਲ ਅਤੇ ਆਫ ਸੈੱਟ ਵੀ ਬਹੁਤ ਵਧੀਆ ਲਵ ਯੂ ਸਾਰਿਆਂ ਨੂੰ ਅਤੇ ਤੁਸੀਂ ਫਿਲਮ ਜ਼ਰੂਰ ਦੇਖ ਕੇ ਆਪਣੇ ਰਿਵਿਊ ਦਿਓ ਥੈਂਕ ਯੂ ਤੁਸੀਂ ਦੱਸਦਾ ਮੈਂ ਸਾਰਿਆਂ ਨਾਲੋਂ ਛੋਟਾ ਸਾਰਾ ਮੈਂ ਹੱਸ ਰਹੇ ਹਾਂ ਦੱਸਦਾ ਸਭ ਨੂੰ ਕਿ ਅਸੀਂ ਵੱਡੇ ਹਾਂ ਦੱਸਦਾ ਸਭ ਨੂੰ ਸਾਡੀ ਏਜ ਵੀ ਜੇ ਬਾਈ ਚਾਂਸ ਰਵੀਰ ਬੋਲੀ ਦੀ ਏਜ ਪਤਾ ਲੱਗ ਗਈ ਪਤਾ ਲੱਗ ਜਾਣਾ ਸਾਰੇ ਗੁਰਪਾਲ ਦੀ ਏਜ ਉਸ ਤੋਂ ਥੋੜੀ ਜਿਹੀ ਵੱਡੀ ਹੈ ਮੈਂ ਕਿ ਆਪਣੇ ਆਪ ਨੂੰ ਛੋਟਾ ਦੱਸੀਏ ਮੈਨੂੰ ਕਿ ਸਾਰਿਆਂ ਤੋਂ ਵੱਡਾ ਦੱਸੀ ਯਾਰ ਜੀ ਨਹੀਂ ਤਾਂ ਥੋੜਾ ਕਲਰ ਕਰਕੇ ਆਏ ਯਾਰ ਤਾਂ ਇਹ ਕਲਰ ਨਾ ਵੀ ਕਰੋ ਤੁਸੀਂ ਤਾਂ ਵੀ ਵੱਡੀ ਰਹਿਣਾ ਜੀ ਤੁਸੀਂ ਕਰੋ ਨਾ ਕਰੋ ਤੁਸੀਂ ਵੱਡੀ ਰਹਿਣਾ ਰਿਸਪੈਕਟ ਵਾਈ ਸਰ ਆਲਵੇਸ ਸੋ ਵੀ ਆਰ ਓਪਨ ਫਾਰ ਦ ਮੀਡੀਆ ਕੁਐਸਚਨਸ ਸਾਡੀ ਮੀਡੀਆ ਦੇ ਜਿੰਨੇ ਵੀ ਸਵਾਲ ਨੇ ਤੁਸੀਂ ਪੁੱਛ ਸਕਦੇ ਹੋ ਸਾਡੀ ਸਟਾਰ ਕਾਸਟ ਤੋਂ ਐਨੀ ਕੁਐਸਚਨ ਸਾਰੇ ਆਪਣੇ ਆਪਣੇ ਸਵਾਲ ਛੁਪਾ ਕੇ ਬੈਠੇ ਵਨ ਔਨ ਵਨ ਚ ਪੁੱਛਣਾ ਸਭ ਨੇ ਬੜੇ ਚਲਾ ਕੇ ਹਾਂਜੀ ਸੋ ਵਨ ਔਨ ਵਨ ਵਧੀਆ ਕੀ ਐਨੀ ਕੁਐਸਚਨ ਯੈਸ ਪਲੀਜ਼ ਮੈਮ ਮਾਈਕ ਦੇ ਦਿਓ ਪਲੀਜ਼ ਮੈਮ ਨਮਸਕਾਰ ਇਸ ਫਿਲਮ ਦੇ ਵਿੱਚ ਕਨਫਿਊਜ਼ ਹਾਂ ਸੱਤ ਹੀਰੋ ਨੇ ਇਹਦੇ ਨਾਲ ਮਤਲਬ ਸ਼ਾਦੀ ਹੋ ਗਈ ਮੈਨੂੰ ਤਾਂ ਸੱਤੇ ਠੀਕ ਲੱਗਦੀ ਹੈ ਮੈਂ ਤਾਂ ਫਿਲਮ 'ਚ ਵੀ ਐਵੇਂ ਕਹਿ ਰਿਹਾ ਸੀਗਾ ਤੁਸੀਂ ਦੇਖਿਆ ਹੋਣਾ ਜਦੋਂ ਟ੍ਰੇਲਰ ਮੈਨੂੰ ਤਾਂ ਐਂ ਲੱਗਿਆ ਵੀ ਇਹਨਾਂ ਦੇ ਤਾਂ ਕੋਈ ਪੈਰਾਰਜੀ ਵੀ ਹੈ ਨਹੀਂ ਜੀ ਅੱਛਾ ਵੈਸੇ ਘਰ ਜਾਓਗੇ ਅੱਜ ਹੈ ਜੀ ਘਰੇ ਜਾਓਗੇ ਅੱਜ ਘਰੇ ਨਹੀਂ ਅੱਜ ਨਹੀਂ ਜਾਣਾ ਜੀ ਘਰੇ ਉਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਹੀ ਜਾਊਂ ਹੁਣ ਤਾਂ ਕਿਸੇ ਦਾ ਕੰਮ ਏਦਾਂ ਚੱਲਦਾ ਜੀ ਤੇ ਇੱਧਰ ਆਸ਼ਕੀਆਂ ਸੋਚ ਰਹੀਆਂ ਨੇ ਗਰਦਾਰੀ ਲਾਲ ਨੂੰ ਉਹੋ ਜਿਹਾ ਮਾਹੌਲ ਆ ਉੱਥੇ ਜੀ ਗੁਰਪ੍ਰੀਤ ਜੀ ਇੱਕ ਸਵਾਲ ਹੈ ਬਈ ਤੁਸੀਂ ਅਰਦਾਸ ਦੇ ਵਿੱਚ ਰੱਖੋ ਕਿੰਨਾ ਆ ਨਾ ਸਾਰੇ 'ਚ ਬਹੁਤ ਵਧੀਆ ਰੋਲ ਕਰਦੇ ਹੋ ਇਹਦੇ ਵਿੱਚ ਨੈਗੇਟਿਵ ਕਿਉਂ ਕੀਤਾ ਕਿਉਂ ਓ ਮਾਈ ਗਾਡ ਭਾਜੀ ਮੈਂ ਤੈਨੂੰ ਕਿਹਾ ਸੀ ਨਾ ਕਰਾਓ ਨੈਗੇਟਿਵ ਮੇਰੇ ਤੋਂ ਮੈਂ ਜਦੋਂ ਭਾਜੀ ਕੋ ਗਿਆ ਮੈਂ ਭਾਜੀ ਨੂੰ ਇਹ ਗੱਲ ਕਹੀ ਮੈਂ ਕਿਹਾ ਭਾਜੀ ਦੇਖੋ ਜਦੋਂ ਅਰਦਾਸ ਕੀਤੀ ਤੁਹਾਨੂੰ ਕਿੰਨੀਆਂ ਦਵਾਵਾਂ ਕਿੰਨਾ ਸਤਿਕਾਰ ਮਿਲਿਆ ਤੁਸੀਂ ਮੰਨਦੇ ਹੋ ਨਾ ਕਹਿੰਦੇ ਹਾਂ ਮੈਂ ਕਿਹਾ ਫਿਰ ਜੇ ਦੋ ਚਾਰ ਬੰਦੇ ਗਾਲਾਂ ਵੀ ਕੱਢ ਲੈਣਗੇ ਤਾਂ ਕਿੱਡੀ ਗੱਲ ਹੋ ਜਾਊ ਮੇਰੇ ਲਈ ਖਾ ਲਿਓ ਭਾਜੀ ਕਹਿੰਦੇ ਠੀਕ ਆ ਸੋ ਐਕਚੁਲੀ ਕੀ ਆ ਜੀ ਮੈਂ ਤੁਹਾਨੂੰ ਦੱਸਦਾ ਜਦੋਂ ਕੋਈ ਬੰਦਾ ਹਰ ਬੰਦੇ ਦਾ ਆਪਣਾ ਆਪਣਾ ਥੋਟ ਹੁੰਦਾ ਜਦੋਂ ਮੈਂ ਫਿਲਮ ਅਰਦਾਸ ਬਣਾਈ ਸੀ ਤਾਂ ਮੈਨੂੰ ਇਹ ਲੱਗ ਰਿਹਾ ਸੀ ਵੀ ਘੁੱਗੀ ਭਾਜੀ ਤੋਂ ਬਿਨਾਂ ਉਹ ਰੋਲ ਨੂੰ ਕੋਈ ਅਟੈਂਪਟ ਨਹੀਂ ਕਰ ਸਕਦਾ ਔਰ ਮੇਰਾ ਅੱਜ ਵੀ ਇਹੀ ਕਹਿਣਾ ਮੈਨੂੰ ਨਹੀਂ ਲੱਗਦਾ ਕਿ ਗੁਰਮੁਖ ਸਿੰਘ ਕੋਈ ਹੋਰ ਬੰਦਾ ਪਲੇ ਕਰ ਸਕਦਾ ਜਾਂ ਮੈਜਿਕ ਜਿਹੜਾ ਦੂਸਰੀ ਫਿਲਮ ਸੀ
ਸੋ ਜਦੋਂ ਇਹ ਪਾਰਟ ਦੀ ਗੱਲ ਆਈ ਮੈਂ ਬੜਾ ਸੋਚਿਆ ਕਿ ਯਾਰ ਕਰੈਕਟਰ ਥੋੜ੍ਹਾ ਨੈਗੇਟਿਵ ਸ਼ੇਡ ਦਾ ਕਿ ਮੈਂ ਘੁੱਗੀ ਭਾਜੀ ਤੋਂ ਨਾ ਕਰਾਵਾਂ ਮੈਂ ਹੋਰ ਬੰਦਾ ਲੱਭਾਂ ਮੈਂ ਬਹੁਤ ਸੋਚਿਆ ਅਖੀਰ ਮੈਨੂੰ ਇਹ ਲੱਗਿਆ ਵੀ ਜੇ ਘੁੱਗੀ ਭਾਜੀ ਨਹੀਂ ਕਰਨਗੇ ਤਾਂ ਰੋਲ ਖਰਾਬ ਹੋ ਜੂਗਾ ਕਿਉਂਕਿ ਮੈਨੂੰ ਜਿਸ ਤਰ੍ਹਾਂ ਦਾ ਕਰੈਕਟਰ ਚਾਹੀਦਾ ਸੀ ਮੈਂ ਕਿਹਨਾਂ ਨੂੰ ਸੁਣਾਇਆ ਪਰ ਘੁੱਗੀ ਭਾਜੀ ਨੇ ਇੱਕ ਵਾਰੀ ਮੈਨੂੰ ਇਹ ਗੱਲ ਨਹੀਂ ਕਹੀ ਵੀ ਮੈਂ ਰੋਲ ਬਾਰੇ ਸੋਚਦਾ ਜਾਂ ਮੈਂ ਕਰਾਂ ਜਾਂ ਨਾ ਕਰਾਂ ਇਹ ਕਹਿੰਦੇ ਯਾਰ ਮੈਂ ਐਕਟਰ ਹਾਂ ਮੇਰੀ ਜੋਬ ਆ ਔਰ ਮੈਨੂੰ ਤੂੰ ਰੋਲ ਦਿੱਤਾ ਮੈਂ ਗੱਲ ਵੀ ਨਹੀਂ ਸੁਣੀ ਹੈਗੀ ਕਹਿੰਦੇ ਚਲੋ ਸੈੱਟ ਤੇ ਜਾਵਾਂਗੇ ਔਰ ਮੈਂ ਸੱਚੀ ਦੱਸਾਂ ਇਹਨਾਂ ਨੇ ਇੰਨਾ ਕੁ ਵਧੀਆ ਰੋਲ ਕੀਤਾ ਵੀ ਹੋਰ ਤਾਂ ਕਿਸੇ ਨੇ ਫਿਲਮ ਦੇਖੀ ਨਹੀਂ ਮੈਂ ਦੇਖੀ ਆ ਫਿਲਮ ਪੰਜ ਚਾਰ ਵਾਰੀ ਦੇਖ ਕੇ ਮੈਂ ਹੀ ਇਹਨਾਂ ਨੂੰ ਬਹੁਤ ਗਾਲਾਂ ਕੱਢੀਆਂ ਐਕਚੁਅਲੀ ਇਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਜਿੱਦਾਂ ਅਸੀਂ ਕਿਸੇ ਨੂੰ ਮੋਟੀਵੇਟ ਕਰਦੇ ਸੀ ਨਾ ਤੇਰੇ ਅੰਦਰ ਇੱਕ ਤਾਕਤਵਰ ਇਨਸਾਨ ਬੈਠਾ ਹੈ ਤੇਰੇ ਅੰਦਰ ਇੱਕ ਬੜਾ ਅੱਛਾ ਇਨਸਾਨ ਬੈਠਾ ਤੂੰ ਕਰ ਇਹਨੇ ਮੈਨੂੰ ਮੋਟੀਵੇਟ ਕੀਤਾ ਕਹਿੰਦਾ ਭਾਜੀ ਤੁਹਾਡੇ ਅੰਦਰ ਇੱਕ ਬਹੁਤ ਘਟੀਆ ਇਨਸਾਨ ਬੈਠਾ ਉਹਨੂੰ ਜਗਾਓ ਉਹ ਸਿਖਾਇਆ ਫਿਰ ਜੀ ਪਲੀਜ਼ No, this is my first movie. Yes, but for me, ਮੈਂ ਉਹਨੂੰ ਕਦੇ ਵੀ ਕਾਊਂਟ ਨਹੀਂ ਕਰਦੀ ਕਿਉਂਕਿ ਉਹਦੇ ਪਿੱਛੇ ਇੱਕ ਰੀਜ਼ਨ ਹੈ ਮੈਂ ਉਸ ਵਕਤ 19 ਜਾਂ 20 ਦੀ ਏਜ ਦੇ ਵਿੱਚ ਸੀਗੀ ਔਰ ਮੈਂ ਬਹੁਤ ਕਲੀਅਰਲੀ ਇਸ ਗੱਲ ਨੂੰ ਕਹਿੰਦੀ ਹਾਂ ਕਿ ਸਾਡੇ ਫਿਲਮਸ ਦੇ ਵਾਸਤੇ ਤੁਸੀਂ ਸਕੂਲਿੰਗ ਕਰ ਲਓ ਕੋਰਸਿਸ ਕਰ ਲਓ ਡਿਗਰੀਜ਼ ਕਰ ਲਓ ਬਟ ਜਦ ਤੱਕ ਤੁਸੀਂ ਸੈੱਟ 'ਤੇ ਨਹੀਂ ਜਾਂਦੇ ਉਦੋਂ ਤੱਕ ਤੁਹਾਨੂੰ ਨਹੀਂ ਪਤਾ ਲੱਗਦਾ ਟੈਕਨੀਕਲ ਲੈਂਗੁਏਜ ਦਾ ਸੈੱਟ ਦਾ ਮੂਵੀ ਦੇ ਮਾਹੌਲ ਦਾ ਤੁਹਾਡਾ ਫੀਅਰ ਨਹੀਂ ਨਿਕਲਦਾ ਸੋ ਉਸ ਵਕਤ ਮੈਂ ਉਹ ਮੂਵੀ ਕੀਤੀ ਔਰ ਮੈਨੂੰ ਬਹੁਤ ਲੋਕਾਂ ਦੇ ਰਿਵਿਊਜ਼ ਆਏ ਕਿ ਆਵਾਜ਼ ਦੇ ਵਿੱਚ ਉਹ ਗੜਕਣੀ ਹੈ ਫੇਸ 'ਤੇ ਇਨ ਥੋੜ੍ਹੀ ਜ਼ਿਆਦਾ ਇਨੋਸੈਂਸ ਹੈ ਤੁਹਾਡੇ 'ਚ ਆਹ ਚੇਂਜ ਹੋਣਾ ਚਾਹੀਦਾ ਦੈਟਸ ਵਾਈ ਮੈਨੂੰ ਲੱਗਿਆ ਕਿ ਮੈਨੂੰ ਥੋੜ੍ਹਾ ਬੈਕ ਸਟੈਪ ਕਰਨਾ ਚਾਹੀਦਾ ਔਰ ਮੈਂ ਜਦੋਂ ਵਾਪਸ ਆਵਾਂ ਔਰ ਇੱਕ ਇਮੋਸ਼ਨਸ ਦੀ ਮੈਚਿਓਰਿਟੀ ਔਰ ਪਰਸਨੈਲਿਟੀ ਦੀ ਮੈਚਿਓਰਿਟੀ ਔਰ ਓਵਰਆਲ ਬਹੁਤ ਕੁਛ ਐਕਸਪੀਰੀਅੰਸ ਲੈ ਕੇ ਆਵਾਂ ਮੂਵੀਜ਼ ਦੇ ਵਿੱਚ ਬਟ ਯੈਸ ਮੈਂ ਇੰਟਰਵਿਊਜ਼ ਦੇ ਵਿੱਚ ਬਹੁਤ ਵਾਰ ਬੋਲਿਆ ਵੀ ਆ ਔਰ ਮੇਰੇ ਕਾਫੀ ਫੈਨਸ ਮੈਨੂੰ ਕਹਿੰਦੇ ਕਿ ਤੁਸੀਂ ਕਹਿੰਦੇ ਸੀ ਮੂਵੀ ਕਰਨੀ ਨਹੀਂ ਹੈਗੀ ਮੈਂ ਬਹੁਤ ਕਲੀਅਰਲੀ ਇਹ ਗੱਲ ਕਹੀ ਸੀ ਕਿ ਜਦੋਂ ਬਹੁਤ ਸਾਹਮਣੇ ਹੁੰਦੀ ਬਹੁਤ ਇੱਜ਼ਤ ਨਾਲ ਬਹੁਤ ਰਿਸਪੈਕਟ ਨਾਲ ਔਰ ਮੈਨੂੰ ਬਹੁਤ ਪਿਆਰ ਨਾਲ ਵੈਲਕਮ ਕੀਤਾ ਜਾਊਗਾ ਕਿ ਆਓ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਤੁਸੀਂ ਕਰੋ ਔਰ ਫਿਰ ਮੈਂ ਆਪਣਾ ਸਿਰ ਝੁਕਾਊਂਗੀ ਯੈਸ ਮੈਨੂੰ ਫੋਨ ਆਇਆ ਮੈਨੂੰ ਰਾਣਾ ਰਣਵੀਰ ਜੀ ਨੇ ਕੈਨੇਡਾ ਤੋਂ ਕਾਲ ਕੀਤਾ ਸੀ ਔਰ ਮੈਂ ਉਹਨਾਂ ਨੂੰ ਸਿੱਧਾ ਇਹ ਗੱਲ ਕਹੀ ਸੀ ਤੁਸੀਂ ਜਿਹੜਾ ਰੋਲ ਮੈਨੂੰ ਦੇਣਾ ਦੇ ਦਿਓ ਮੈਂ ਇਸ ਟੀਮ ਦੇ ਨਾਲ ਕੰਮ ਕਰਨਾ ਚਾਹੁੰਦੀ ਹਾਂ ਸੋ ਮੇਰਾ ਉਸ ਤੋਂ ਬਾਅਦ ਐਕਸਪੀਰੀਅੰਸ ਆਲਵੇਜ਼ ਇਹੀ ਰਿਹਾ ਹੈ ਕਿ ਸੈੱਟ ਦੇ ਉੱਤੇ ਸਾਨੂੰ ਬਹੁਤ ਪਿਆਰ ਨਾਲ ਸਾਡੀ ਹਰ ਚੀਜ਼ ਸੁਣੀ ਗਈ ਐਂਡ ਬਹੁਤ ਵਧੀਆ ਤਰੀਕੇ ਨਾਲ ਐਕਸਪੀਰੀਅੰਸ ਦਿੱਤਾ ਗਿਆ ਮੈਂ ਸਟਿਲ ਹਲੇ ਨਹੀਂ ਕਹਿੰਦੀ ਕਿ ਮੈਂ ਇਸ ਫਿਲਮ ਦੇ ਵਿੱਚ ਕਿਉਂਕਿ ਪੂਰਾ ਓਵਰਆਲ ਤੁਹਾਨੂੰ ਜੋ ਬਹੁਤ ਹਾਈ ਲੈਵਲ ਕੈਰੈਕਟਰ ਦੇਖਣ ਨੂੰ ਮਿਲੇਗਾ ਉਹ ਮਿਲੇਗਾ ਗਿੱਪੀ ਜੀ ਦਾ ਅਸੀਂ ਇੱਕ ਸਪੋਰਟਿੰਗ ਕਾਸਟ ਹਾਂ ਕਿਉਂਕਿ ਫਿਲਮ ਦੇ ਵਿੱਚ ਹਰ ਪਰਸਨ ਦੀ ਕਹਾਣੀ ਜੁੜੀ ਹੋਈ ਹੈ ਬਟ ਸੈਂਟਰ ਆਫ ਅਟਰੈਕਸ਼ਨ ਇਜ਼ ਗਿੱਪੀ ਜੀ ਸੋ ਇਸ ਫਿਲਮ ਤੋਂ ਮੈਂ ਕਹਿ ਸਕਦੀ ਹਾਂ ਕਿ ਮੈਂ ਇੱਕ ਨਵਾਂ ਐਕਸਪੀਰੀਅੰਸ ਗੇਨ ਕੀਤਾ ਐਂਡ ਯੈਸ ਵਾਸਟ ਸਿਨੇਮਾ ਜਿਹੜਾ ਆ ਮੈਂ ਉਹਦਾ ਪਾਰਟ ਬਣੀ ਹਾਂ ਦੈਟ ਇਜ਼ ਮੋਰ ਇੰਪੋਰਟੈਂਟ ਕਿਉਂਕਿ ਉਸ ਵਕਤ ਫਿਲਮਾਂ ਕੁਛ ਹੋਰ ਲੈਵਲ 'ਤੇ ਬਣਦੀਆਂ ਸੀ ਅੱਜ ਫਿਲਮਾਂ ਪੂਰੀ ਟੈਕਨੋਲੋਜੀ ਪੂਰੀ ਫੁੱਲ ਆਫ ਬਜਟ ਐਂਡ ਪ੍ਰੋਪਰ ਹਰ ਤਰੀਕੇ ਨੂੰ ਮੈਨੇਜ ਕਰਕੇ ਬਣਦੀਆਂ ਹੁਣ ਫਿਲਮਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਘਾਟ ਨਹੀਂ ਹੈਗੀ ਥੈਂਕ ਯੂ ਨਹੀਂ ਐਕਚੁਅਲੀ ਇਹ ਜ਼ਰੂਰੀ ਨਹੀਂ ਹੈ ਮੈਂ ਕਦੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਟ੍ਰੇਲਰ ਦੇ ਵਿੱਚ ਸਾਰੇ ਬੰਦਿਆਂ ਨੂੰ ਪਾਵਾਂ ਜਾਂ ਸਾਰਿਆਂ ਨੂੰ ਨਹੀਂ ਪਾਵਾਂ ਕਈ ਵਾਰੀ ਬੰਦੇ ਨਹੀਂ ਪੈਂਦੇ ਹੈਗੇ ਕਈ ਵਾਰੀ ਉਹ ਚੀਜ਼ ਫਿੱਟ ਨਹੀਂ ਹੁੰਦੀ ਹੈਗੀ ਕਈ ਬੰਦਿਆਂ ਦੇ ਇਸ ਟ੍ਰੇਲਰ ਦੇ ਵਿੱਚ ਨਹੀਂ ਡਾਇਲੋਗ ਹੈਗੇ ਹੈ ਨਾ ਅਤੇ ਮੈਂ ਇਹ ਵੀ ਨਹੀਂ ਸੋਚ ਕੇ ਕਰਦਾ ਕਿ ਇਹਦੀ ਫੁਟੇਜ ਇੰਨੀ ਰੱਖੀਏ ਜਾਂ ਇਹਦਾ ਡਾਇਲੋਗ ਇੰਨਾ ਰੱਖੀਏ ਕਿਉਂਕਿ ਮੈਂ ਜੋ ਜਦੋਂ ਫਿਲਮ ਬਣਾਉਂਦੇ ਹਾਂ ਜੋ ਕਰੈਕਟਰ ਆਪਾਂ ਕਿਸੇ ਨੂੰ ਸੁਣਾਉਂਦੇ ਹਾਂ ਆਪਾਂ ਉਹਨੂੰ ਡੈਫੀਨੇਟਲੀ ਕੋਸ਼ਿਸ਼ ਕਰਦੇ ਹਾਂ ਕਿ ਜੋ ਉਹਨਾਂ ਨੂੰ ਸੁਣਾਇਆ ਉਸ ਤੋਂ ਬੈਟਰ ਬਣਾਇਆ ਜਾਵੇ ਕਿਉਂਕਿ ਜੇ ਮੈਂ ਅੱਜ ਕਿਸੇ ਐਕਟਰ ਨੂੰ ਲਿਆ ਵਾ ਘੁੱਗੀ ਭਾਜੀ ਨੂੰ ਲਿਆ ਮੈਂ ਇਹਨਾਂ ਨੂੰ ਵੇਸਟ ਕਿਉਂ ਕਰੂੰਗਾ ਹਿਮਾਂਸ਼ੀ ਨੂੰ ਲਿਆ ਮੈਂ ਕਿਉਂ ਵੇਸਟ ਕਰੂੰਗਾ ਮੈਨੂੰ ਇਹ ਹੋਊਗਾ ਕਿ ਮੈਂ ਇਹਨੂੰ ਬੈਸਟ ਤੋਂ ਬੈਸਟ ਤਰੀਕੇ ਨਾਲ ਯੂਜ਼ ਕਰਾਂ ਕਿਉਂਕਿ ਨੈਕਸਟ ਟਾਈਮ ਜਦੋਂ ਅਸੀਂ ਇਹਨਾਂ ਨੂੰ ਕਾਲ ਕਰੀਏ ਤਾਂ ਇਹ ਕਹਿੰਦੇ ਯਾਰ 100% ਇਹੀ ਕਰਨਾ ਸੋ ਟ੍ਰੇਲਰ ਦੇ ਲਈ ਇੰਪੋਰਟੈਂਟ ਕੀ ਹੁੰਦਾ ਕਿ ਟ੍ਰੇਲਰ ਵਧੀਆ ਹੋਵੇ ਸੋ ਉਹ ਚੀਜ਼ ਇੰਪੋਰਟੈਂਟ ਨਹੀਂ ਹੁੰਦਾ ਵੀ ਕੌਣ ਕਿੰਨਾ ਹੈ ਕੌਣ ਨਹੀਂ ਬਟ ਹਾਂ ਇਹ ਫਿਲਮ ਇੱਦਾਂ ਦੀ ਹੈ ਆਲਮੋਸਟ ਇਹਦੇ 'ਚ ਟ੍ਰੇਲਰ 'ਚ ਸਾਰੇ ਬੰਦੇ ਹੀ ਪ੍ਰੈਜੈਂਟਲੀ ਦਿਖੇ ਹਾਂਜੀ ਸੋ ਬਣਿਆ ਹੁੰਦਾ ਦਾ ਟ੍ਰੇਲਰ ਸ਼ੂਟਿੰਗ ਕਿੱਥੇ ਸੀ ਜੀ ਸ਼ੂਟਿੰਗ ਪੰਜਾਬ ਦੇ ਵਿੱਚ ਸੀਗੀ ਜੀ ਕਿਉਂਕਿ ਇਹ ਫਿਲਮ ਵੰਡ ਤੋਂ ਪਹਿਲਾਂ ਦੀ ਆ 47 ਤੋਂ ਪਹਿਲਾਂ ਦੀ ਫਿਲਮ ਦਿਖਾਈ ਗਈ ਹੈ ਅਤੇ ਸਾਰੇ ਸੈੱਟ ਬਣਾਉਣੇ ਪਏ ਜੀ ਕੋਈ ਰੀਅਲ ਲੋਕੇਸ਼ਨ ਨਹੀਂ ਹੈ ਸਾਰੀ ਫਿਲਮ ਸੈੱਟਾਂ ਦੇ ਉੱਤੇ ਹੀ ਸ਼ੂਟ ਹੋਈ ਹੈ
दो तीन सैट बिल्कुल नवे क्रिएट किए गए थे, कुछ पुराने से उन्होंने उन्होंने अमेंडमेंट्स करके उन्होंने भन तोड़ करके चीज़ा बनाई गई, सो सारी अराउंड चंडीगढ़ ही की गई। थैंक यू सो मच। ऑफकोर्स हम्बल मोशन पिक्चर्स ही एक ऐसा प्रोडक्शन हाउस है जो इन्ने आर्टिस्ट को एक प्रोजेक्ट के लैके आ सकते हैं, तो सारे आर्टिस्ट की तारीफ करनी भी बनती है कि नॉर्मली हर किसी को होता कि असं लीड से आइए लीड से आइए लीड से आइए, लेकिन किसी प्रोजेक्ट के इकट्ठे आना। राणा रणवीर सर की भी तारीफ है कि उन्होंने इन्नी सोहने तरीके दे नाल गिप्पी सर दे नाल मिलके इस फिल्म की स्क्रिप्ट लिखी, तो सारे स्टार्स जिन्होंने इस फिल्म के अपना योगदान पाया तो इस फिल्म का हिस्सा बने। थैंक यू सो मच। सो असी वाइंड अप करते हैं प्रेस कॉन्फ्रेंस को, इस तो बाद वन ऑन वन होएगा, लेकिन आई हुई मीडिया रिक्वेस्ट है कि तुम सारे फिलहाल अपनी सीट्स से प्लीज़ बैठे रहो क्योंकि असी अलग अलग सैट इतने बनाए हुए हैं थोड़े सब के लिए, सो तुम हर किसी के इंट्रैक्शन करने का मौका मिलेगा, लेकिन वन बाय वन तुम अपनी टर्न वाइज हर स्टार के इंट्रैक्शन कर सकते हो जिथे तुहानू सेट अलॉट किया जाएगा। थैंक यू सो मच। से मैं स्टारकास्ट को रिक्वेस्ट करना चाहूंगी कि एक ग्रुप फोटो के लिए प्लीज सारे जने कैमरा के लिए पोज कर खड़े होके। थैंक यू सो मच। लाइट जला दे।